कोई नहीं, इधर तो बताइए, आज चीज़ होती है सारी, ठीक है। ये थोड़ा आज से तो होता है, ओके। ਤੇ ਲੱਪੀ ਦੀ ਉਹਦੀ ਜੀ ਲੱਤ ਸਾਢੇ ਦਸ, ਮਤਲਬ ਤੁਹਾਡਾ ਕੁੱਲ ਮਿਲਾ ਕੇ ਗੱਲ ਇਹ ਵੀ ਉੱਪਰ ਤੋਂ ਲੈ ਕੇ ਨੀਚੇ ਤੱਕ ਤੁਹਾਡਾ ਸੱਜਾ ਪਾਸਾ ਹੋ ਰਿਹਾ ਸਾਰਾ, ਸੱਜੇ ਪਾਸੇ ਸਾਰੇ ਤੁਹਾਡੀ ਪ੍ਰੋਬਲਮ ਹੈ, ਦਿੱਕਤ ਹੈ, ਠੀਕ ਹੈ। 3-4 ਮਹੀਨੇ ਹੋ ਗਏ, ਜਿਹੜਾ ਥੋੜੀ ਗਰਦਨ ਇੱਕ ਵਾਰੀ ਘੁਮਾ ਕੇ ਦਿਖਾਈਓ, ਇੱਧਰ ਨੂੰ ਘੁੰਮਦੀ ਹੈ, ਇਹਦੇ ਪਾਸੇ ਇੱਧਰ ਨੂੰ ਘੁੰਮਦੀ ਹੈ, ਇੱਧਰ ਨਹੀਂ ਘੁੰਮਦੀ, ਜ਼ਿਆਦਾ ਉਹ ਹੋਈ ਪਈ ਹੈ, ਸਟਿਫ ਹੋਈ ਪਈ ਹੈ, ਠੀਕ ਹੈ, ਕੋਈ ਗੱਲ ਨਹੀਂ, ਕੋਈ ਨਹੀਂ। देखो अच्छे अच्छे थोड़े दर्द है, हाथ खींचते, छोड़ो, लूज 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 लूज, सांस लो, छोड़ो, बस सांस लो, छोड़ो, बस। दर्द कितना ही हो रहे, अच्छे जी, साइड हुई दर्द थोड़े, हाँ जी, सांस लो, छोड़ो, वेरी गुड, सांस लो, छोड़ो जी, सांस लो, वेरी गुड, सांस लो, सांस लो जी, छोड़ो, वेरी गुड, सांस लो, छोड़ो, सांस लो,